نبی رحمت شفیع معظم صلی اللہ علیہ وسلم نے آؤ ہوں میں جری میں بات شروع تے چھڑی سی نا میں کیا سی آخر تے سناواں گا آ جاؤ ہوں اسے جگہ تے میرے آقا کریم علیہ السلام نے فرمایا عمر تے علی جی سونے ہاں فرمایا تہاڈی ملاقات ہوے گی اس کرن بستی دے رہن والے اویس دے نال کدے نال ماشاءاللہ تھوڑا جا اونچی آواز دے نال بولو کدے نال اویس دے نال فرمایا تہاڈی ملاقات ہوے گی فرمایا اے میرا جبا ہے اے جبا اس نو دینا جبا اس نو دے کے کہنا اویس نبیاں دے امام نے فرمایا سی میری امت واسطے بخشش دی دعا کر دے اللہ اکبر ایتھے ایک جملہ یاد رکھنا ویسے کرنی کوئی حضرت عمر نالو زیادہ نمازاں نہیں سن پڑھیاں جی جی حضرت ویسے کرنی نے مولا علی تو زیادہ جہاد نہیں سن کیتے پر کی وجہ یارو کہ آقا کریم علیہ السلام فرماندے پے نے تسی اودے کول جا کے میری امت واسطے دعا کروانا سیابن عرض کیتی سی آقا او دی اتنی شان عظمت کیوں ہے آقا نے فرمایا او ہمیشہ ماں دی خدمت وچ لگا رہندا ہے گویا ایتھے ایک جملہ تمام محدثین لکھیا فرماندے نے حضرت اویس کرنی ماں دی خدمت کردے رہے تے درجہ صحابیت تو بظاہر محروم رہے حضور دی بارگاہ وچ آ کے حضور دا دیدار نہیں کیتا صحابیت دے درجے تو محروم رہے نے لیکن اے دے باوجود ماں دی خدمت کرنے دی اللہ نے شان عطا فرمائی ماں دی خدمت کرنے دا صلہ اللہ نے دتا کہ حضور دی بارگاہ وچ اگرچہ نہیں بھی گئے پر اللہ تعالی نے حضرت اویس کرنی دیاں دعاواں نو اپنی بارگاہ وچ شرف قبولیت عطا بزرگ فرماندے نے ایتھوں بھی پتہ لگا جیڑا بندہ والدین دا خدمت گزار ہوئے نا اودیاں دعاواں رب دی بارگاہ وچ مقبول ہوندیاں جیڑا بندہ اپنے والدین دا فرما بردار ہوئے اودیاں دعاواں رب دی بارگاہ وچ ماشاءاللہ بولو ذرا اودیاں دعاواں رب دی بارگاہ وچ مقبول ہوندیاں نبی پاک صلی اللہ علیہ وسلم نے فرمایا اے عمر تے علی جی آقا فرمایا میرا جبا لے لو اویس نو دینا تے اونوں کہنا میری امت واسطے دعا کرے نالے میرا سلام بھی دیا جی اللہ اکبر آقا کریم علیہ السلام دا وصال با کمال ہو گیا تقریباً 28 سال دا عرصہ حضرت سیدنا ابو بکر صدیق دا دور خلافت آیا آپ دا بھی وصال ہو گیا دور فاروق اعظم آیا بات بڑی طویل لے کر میں اختصار عرض کرنا چاہتا ہوں آپ نے حضرت سیدنا مولا علی شیر خدا نو بلایا فرمایا علی جی آقا جناب حکم اے امیر المومنین کی حکم ہے آپ نے فرمایا نبی پاک علیہ الصلوۃ والسلام نے فرمایا سی کرن بستی دے رہن والے اویس نو ملیا جے میرا سلام کہنا نالے میرا جبا دینا تے نالے انہوں کہنا میری امت واسطے دعا کر چھڑے آؤ پھر اج چلیے اویس دے کول اللہ اکبر آؤ چلیے اویس دے کول حضرت سیدنا مولا علی شیر خدا سیدنا فاروق اعظم رضی اللہ تعالی عنہ آپ دونوں ہستیاں چل دیاں ایسی جگہ تے آئی نے جتھے خواجہ اویس کرنی نماز پہ پڑھ دے نے اللہ سارے نوں پڑھنے دی توفیق دے وے خواجہ اویس کرنی نماز پہ پڑھ دے نے حضرت عمر تے حضرت مولا علی شیر خدا آ کے قریب کھڑے ہو گئے ویکھ دے نے کہ کدوں سلام پھیرن کدوں اسی انہاں نوں سلام کہیے او ویسے کرنی ہے جدوں سلام پھیریا ویکھیا کول دو بندے کھڑے نے حضرت عمر بن خطاب تے مولا علی شیر خدا فرماندے نے السلام علیکم انہاں نے سارے محبت نال اونچی آواز نال سبحان اللہ کہندا پھر بابا دے بلند بولیے ذرا سبحان اللہ السلام علیکم وعلیکم السلام حضرت عمر نے فرمایا بلیا تیرا نام کیے دس تیرا نام کیے او ویسے کرنی بول کے اندے نے میرا نام عبداللہ ہے حضرت عمر فرمان لگے میں بھی عبداللہ ماں
ਐਵੀ ਅਬਦੁੱਲਾ ਹੈ, ਸਾਰੇ ਹੀ ਅਬਦੁੱਲਾ ਨੇ, ਸਾਰੇ ਹੀ ਅੱਲਾ ਦੇ ਬੰਦੇ ਨੇ, ਪਰ ਤੂੰ ਉਹ ਨਾਂ ਦੱਸਣਾ ਜਿਹੜਾ ਨਾਂ ਤੇਰੀ ਮਾਂ ਨੇ ਰੱਖਿਆ ਹੈ, ਜਿਹੜਾ ਨਾਂ ਤੇਰੀ ਮਾਂ ਲੈਂਦੀ ਹੈ ਉਹ ਨਾਂ ਦੱਸ। ਜਦੋਂ ਮਾਂ ਦਾ ਲਫ਼ਜ਼ ਸੁਣਿਆ ਹਜ਼ਰਤ ਵੈਸੇ ਕਰਨੀ ਦੀਆਂ ਅੱਖਾਂ ਚ ਆਂਸੂ ਆ ਗਏ, ਰੋ ਕੇ ਆਂਦੇ ਨੇ ਬੇਲੀਆ ਮੇਰੀ ਮਾਂ ਮੈਨੂੰ ਪਿਆਰ ਨਾਲ ਓਵੈਸ ਕਹਿ ਕੇ ਬੁਲਾਉਂਦੀ ਹੈ, ਮੇਰੀ ਮਾਂ ਮੈਨੂੰ ਓਵੈਸ ਕਹਿੰਦੀ ਹੈ। ਜਦੋਂ ਹਜ਼ਰਤ ਓਵੈਸੇ ਕਰਨੀ ਨੇ ਜਦੋਂ ਆਪਣਾ ਨਾਂ ਦੱਸਿਆ ਹੈ ਤੇ ਨਾਮ ਦੱਸਣੇ ਤੋਂ ਬਾਅਦ ਹਜ਼ਰਤ ਓਵੈਸ ਬੋਲ ਕੇ ਆਖਣ ਲੱਗੇ, ਹਜ਼ਰਤ ਉਮਰ ਨੂੰ ਮੁਖਾਤਬ ਕਰਕੇ ਕਹਿਣ ਲੱਗੇ, ਜਨਾਬ ਮੈਂ ਤੇ ਆਪਣਾ ਨਾਂ ਦੱਸ ਦਿੱਤਾ ਹੈ, ਹੁਣ ਜ਼ਰਾ ਤੁਸੀਂ ਦੱਸੋ ਨਾ ਤੁਹਾਡਾ ਨਾਂ ਕੀ ਹੈ, ਦੱਸੋ ਨਾ ਤੁਹਾਡਾ ਨਾਂ ਕੀ ਹੈ। ਹਜ਼ਰਤ ਉਮਰ ਹਜੇ ਨਹੀਂ ਬੋਲੇ, ਹਜ਼ਰਤ ਮੌਲਾ ਅਲੀ ਜਲਦੀ ਨਾਲ ਬੋਲ ਪਏ, ਫਰਮਾਇਆ ਇਹ ਉਵੈਸ ਇਹਨਾਂ ਨੂੰ ਨਹੀਂ ਜਾਣਦਾ ਜੀ, ਮੈਂ ਨਹੀਂ ਜਾਣਦਾ, ਪਹਿਲੀ ਮਰਤਬਾ ਮੁਲਾਕਾਤ ਹੋਈ ਹੈ। ਹਜ਼ਰਤ ਮੌਲਾ ਅਲੀ ਨੇ ਫਰਮਾਇਆ ਉਵੈਸ ਇਹ ਉਹ ਬੰਦਾ ਹੈ ਜਿਹਨੂੰ ਮੇਰੇ ਨਬੀ ਨੇ ਰੱਬ ਕੋਲੋਂ ਮੰਗ ਕੇ ਲਿਆ ਹੋਇਆ। ਇਹ ਹਜ਼ਰਤ ਸੈਯਦਨਾ ਫਾਰੂਕ ਆਜ਼ਮ ਰਜ਼ੀ ਅੱਲਾਹੁ ਤਾਲਾ ਅਨਹੁ ਨੇ, ਇਹ ਹਜ਼ੂਰ ਦੇ ਗੁਲਾਮ ਨੇ, ਇਹ ਮੁਰਾਦ ਮੁਸਤਫਾ ਨੇ। ਜਦੋਂ ਇਤਨਾ ਜੁਮਲਾ ਮੌਲਾ ਅਲੀ ਨੇ ਬੋਲਿਆ ਤੇ ਹਜ਼ਰਤ ਉਵੈਸ ਨੇ ਇੰਜ ਮੌਲਾ ਅਲੀ ਵੱਲੋਂ ਵੇਖਿਆ ਹੈ ਤੇ ਵੇਖ ਕੇ ਆਂਦੇ ਨੇ, ਜਨਾਬ ਉਹਨਾਂ ਦਾ ਤੇ ਤਾਰਫ ਕਰਾ ਛੱਡਿਆ ਜੇ, ਜ਼ਰਾ ਤੁਸੀਂ ਆਪਣਾ ਨਾਂ ਦੱਸੋ ਨਾ ਤੁਹਾਡਾ ਕੀ ਹੈ। ਮੈਂ ਸਦਕੇ ਜਾਵਾਂ ਨਬੀ ਦੇ ਯਾਰਾਂ ਦੀ ਮੁਹੱਬਤ ਤੋਂ, ਹਜ਼ਰਤ ਉਮਰ ਦਾ ਨਾਂ ਪੁੱਛਿਆ ਤੇ ਹਜ਼ਰਤ ਅਲੀ ਬੋਲੇ, ਜਦੋਂ ਹਜ਼ਰਤ ਅਲੀ ਦਾ ਨਾਂ ਪੁੱਛਿਆ ਹੈ ਉਮਰ ਫਾਰੂਕ ਬੋਲ ਕੇ ਆਂਦੇ ਨੇ, ਓਏ ਉਵੈਸ ਇਹਨੂੰ ਨਹੀਂ ਜਾਣਦਾ ਜੀ ਮੈਂ ਪਹਿਲੀ ਵਾਰੀ ਮਿਲਿਆ ਵਾ। ਹਰਮਾਇਆ ਸੁਣ ਇਹ ਤਾਜਦਾਰੇ ਵਿਲਾਇਤ ਮੌਲਾ ਅਲੀ ਸ਼ੇਰੇ ਖੁਦਾ, ਇਹ ਤੇ ਮੌਲਾ ਅਲੀ ਸ਼ੇਰੇ ਖੁਦਾ ਨੇ। ਉਹ ਕੋਈ ਇੱਕ ਬੰਦਾ ਨਾਰਾ ਹੀ ਮਾਰ ਛੜੋ ਖੁਦਾ ਦਾ ਨਾਂ, ਜਾ ਕੋ ਮਾਰੋ ਇੱਕ ਨਾਰਾ, ਆਏ ਹਾਏ ਅਗਲੀ ਵਾਰੀ ਮੈਂ ਇੱਕ ਬੰਦਾ ਨਾਲ ਲੈ ਕੇ ਆਉਣਾ ਕਰਨਾ ਗੁਜਰਾਂ ਵਾਲੇ ਨਾਰੇ ਮਾਰਨ ਵਾਲਾ। ਅੱਛਾ ਮਾਰ ਲੈਣ ਕਰਨਗੇ, ਆ ਚਲੋ ਠੀਕ, ਅੱਲਾਹ ਅਕਬਰ। ਕਦੀ ਕਦੀ ਸਾਹ ਕਢਾ ਛੱਡਿਆ ਕਰੋ, ਚੰਗਾ ਹੁੰਦਾ ਨਾਲੇ, ਇੱਕ ਮਹਿਫਲ ਚ ਇੱਕ ਜਾਨ ਪੈ ਜਾਂਦੀ ਹੈ। ਹੈ ਤੁਸੀਂ ਵਿਆਹ ਦਿਓ ਮੌਲਵੀ ਬਹਿੰਦੇ ਕਿੰਨੀ ਕੁ ਦੇਰ ਕੱਢਦਾ, ਇੱਕ ਵਾਰੀ ਸਾਰੇ ਮੁਹੱਬਤ ਨਾਲ ਅੰਦਰ ਬਾਹਰ ਵਾਲੇ ਸਾਰੇ ਬੋਲੋ ਤੇਰਾ ਕੋਈ ਸੁਭਾਨ ਅੱਲਾਹ। ਹੁਣ ਜੇ ਤੁਹਾਡਾ ਜ਼ੌਕ ਹੋਵੇ ਤੇ ਇੱਥੇ ਗੱਲ ਕਰਾਂ, ਨਹੀਂ ਨਹੀਂ ਤੁਹਾਡਾ ਦੋਖ ਹੀ ਨਹੀਂ, ਚਲੋ ਰਹਿਣ ਦਿਓ ਫਿਰ ਕਦੀ ਸਰ। ਫਰਮਾਇਆ ਇਹਨਾਂ ਨੂੰ ਨਹੀਂ ਜਾਣਦਾ ਪਹਿਲੀ ਵਾਰੀ ਵੇਖਿਆ ਹੈ, ਫਰਮਾਇਆ ਇਹਨਾਂ ਦਾ ਨਾਮ ਮੌਲਾ ਅਲੀ ਹੈ। ਜਦੋਂ ਮੌਲਾ ਅਲੀ ਨੂੰ ਵੇਖਿਆ ਹੈ ਤੇ ਵੇਖ ਕੇ ਉਹ ਵੈਸੇ ਕਰਨੀ ਕਹਿੰਦੇ ਨੇ ਹਾਂ ਅਲੀ, ਬੋਲ ਕੇ ਆਂਦੇ ਨੇ ਬੁਗਜ਼ੇ ਹੈ ਦਰ ਸੇ ਅੱਲਾ ਬਚਾਏ, ਬੁਗਜ਼ ਹੈ ਦਰ ਸੇ ਅੱਲਾ ਬਚਾਏ, ਉਨਕੇ ਮੁਨਕਿਰ ਸੇ ਅੱਲਾ ਬਚਾਏ, ਬੁਗਜ਼ ਹੈ ਦਰ ਸੇ ਅੱਲਾ ਬਚਾਏ, ਉਨਕੇ ਮੁਨਕਿਰ ਸੇ ਅੱਲਾ ਬਚਾਏ, ਬੁਗਜ਼ ਹੈ ਦਰ ਸੇ ਹੈ ਦਰ ਸੇ ਅੱਲਾ ਬਚਾਏ, ਉਨਕੇ ਮੁਨਕਿਰ ਸੇ ਨਾ ਕਰੇ ਜੋ ਅਲੀ ਕੀ ਗਦਾਈ, ਵੋ ਕਰੇਗਾ ਕਹਾਂ ਰਹਿਨੁਮਾਈ, ਜਿਸ ਕੀ ਮੰਜ਼ਿਲ ਨਾ ਹੋ ਬੂਏ ਹੈ ਦਰ, ਐਸੇ ਰਹਿਬਰ ਸੇ ਅੱਲਾ ਬਚਾਏ, ਜਿਸ ਕੀ ਮੰਜ਼ਿਲ ਨਾ ਹੋ ਬੂਏ ਹੈ ਦਰ, ਜਿਸ ਕੀ ਮੰਜ਼ਿਲ ਨਾ ਹੋ ਬੂਏ ਹੈ ਦਰ, ਐਸੇ ਰਹਿਬਰ ਸੇ ਅੱਲਾ। ਵਾਹ ਜੀ ਵਾਹ, ਉਹ ਨਬੀ ਦੇ ਦੋਵੇਂ ਯਾਰ, ਕੈਸਾ ਉਹ ਸਮਾਂ ਹੋਏਗਾ ਸੂਫੀ ਸਾਹਿਬ ਜਦੋਂ ਉਵੈਸ ਕਰਨੀ ਨੇ ਨਬੀ ਦੇ ਦੋ ਯਾਰਾਂ ਨੂੰ ਵੇਖਿਆ ਹੋਏਗਾ।
ਦੁਆਇਆ ਮੇਰੇ ਵਾਲਦੇ ਗ੍ਰਾਮੀ ਰਹਿਮਤੁਲਾਹ ਅਲੈ ਹਜ਼ਰਤ ਮੌਲਾਨਾ ਲਾਮਾ ਮੁਹੰਮਦ ਅਬਦੁਲ ਰਸ਼ੀਦ ਸਿੱਦੀਕੀ ਕੈਲਾਨੀ ਰਹਿਮਤੁਲਾਹ ਅਲੈ ਉਹ ਇੱਥੇ ਇੱਕ ਬੜਾ ਇੱਕ ਮਜ਼ੇਦਾਰ ਇੱਕ ਸ਼ੇਰ ਪੜ੍ਹਦੇ ਹੁੰਦੇ ਸਨ ਫਰਮਾਉਂਦੇ ਜਦੋਂ ਹਜ਼ਰਤ ਖਾਜਾ ਓਵੈਸੇ ਕਰਨੀ ਨੇ ਹਜ਼ਰਤ ਸੈਯਦਨਾ ਫਾਰੂਕ ਆਦਮ ਅਤੇ ਮੌਲਾ ਅਲੀ ਨੂੰ ਵੇਖਿਆ ਨਾ ਅਤੇ ਜਲਦੀ ਨਾਲ ਇਹਨਾਂ ਦੋਵਾਂ ਯਾਰਾਂ ਦੇ ਹੱਥਾਂ ਨੂੰ ਚੁੰਮਿਆ ਤੇ ਚੁੰਮ ਕੇ ਵੇਖ ਕੇ ਨਾ ਦੁਆ ਦੀਆਂ ਅੱਖਾਂ ਵੱਲੋਂ ਹਜ਼ਰਤ ਓਵੈਸੇ ਕਰਨੀ ਰਜ਼ੀ ਅੱਲਾਹੁ ਤਾਲਾ ਅਨਹੋ ਬੋਲ ਕੀ ਆਂਦੇ ਨੇ ਜਿੰਨਾ ਅੱਖੀਆਂ ਓਏ ਮੇਰਾ ਦਿਲ ਬਰਡੀ ਠਾ ਤੇ ਉਹ ਅੱਖੀਆਂ ਤੱਕ ਲਈ ਓਏ ਤੁਸੀਂ ਮਿਲੇ ਤੇ ਓਏ ਸਾਜਨ ਮਿਲਿਆ ਤੁਸੀਂ ਮਿਲੇ ਤੇ ਸਾਜਨ ਮਿਲਿਆ ਤੇ ਹੁਣ ਆਸਾਂ ਲੱਗ ਪਈਆਂ ਉਹ ਮੈਂ ਸਦਕੇ ਜਾਵਾਂ ਜਿਹਨਾਂ ਨਬੀ ਪਾਕ ਨੂੰ ਵੇਖਿਆ ਉਹ ਅੱਜ ਅੱਖਾਂ ਮੇਰੇ ਸਾਹਮਣੇ ਨੇ ਅੱਲਾਹ ਜਦੋਂ ਨਬੀ ਦੇ ਯਾਰਾਂ ਨੇ ਖਾਜਾ ਵੈਸੇ ਕਰਨੀ ਨੂੰ ਆਪਣਾ ਤਾਰੁਫ ਕਰਾਇਆ ਹੈ ਓਵੈਸੇ ਕਰਨੀ ਨੇ ਆਪਣਾ ਤਾਰੁਫ ਪੇਸ਼ ਕੀਤਾ ਹਜ਼ਰਤ ਓਵੈਸੇ ਕਰਨੀ ਬੋਲ ਕੇ ਕਹਿੰਦੇ ਨੇ ਜਨਾਬ ਮੇਰੇ ਵਾਸਤੇ ਕੀ ਹੁਕਮ ਹੈ ਹਜ਼ਰਤ ਸੈਯਦਨਾ ਫਾਰੂਕ ਆਜ਼ਮ ਨੇ ਫਰਮਾਇਆ ਐ ਓਵੈਸ ਜੀ ਅਮੀਰੁਲ ਮੋਮਿਨੀਨ ਹੁਕਮ ਹੋਵੇ ਪਹਿਲੇ ਤੇ ਨਬੀ ਪਾਕ ਦਾ ਸਲਾਮ ਕਬੂਲ ਕਰ ਹਜ਼ੂਰ ਨੇ ਫਰਮਾਇਆ ਸੀ ਐ ਉਮਰ ਤੇ ਅਲੀ ਦੋਵੇਂ ਜਾਇਆ ਜੇ ਜਾ ਕੇ ਓਵੈਸ ਨੂੰ ਮੇਰਾ ਸਲਾਮ ਦੇਣਾ ਨਾਲੇ ਓਵੈਸ ਨਬੀਆਂ ਦੇ ਇਮਾਮ ਦਾ ਜੁੱਬਾ ਏ ਹਜ਼ੂਰ ਨੇ ਫਰਮਾਇਆ ਸੀ ਐ ਮੇਰਾ ਜੁੱਬਾ ਓਵੈਸ ਨੂੰ ਦਿਆ ਜੇ ਉਹਨੂੰ ਆਖਿਆ ਜੇ ਓਵੈਸ ਨਬੀਆਂ ਦੇ ਇਮਾਮ ਨੇ ਆਪਣਾ ਜੁੱਬਾ ਤੇਰੇ ਵੱਲ ਟੋਰਿਆ ਹੈ ਤੇ ਹਜ਼ੂਰ ਨੇ ਫਰਮਾਇਆ ਸੀ ਓਵੈਸ ਇਹ ਮੇਰਾ ਜੁੱਬਾ ਪਾ ਕੇ ਮੇਰੀ ਉਮਤ ਵਾਸਤੇ ਦੁਆ ਮੰਗ ਛੜੀ ਫਰਮਾਇਆ ਸੀ ਮੇਰੇ ਆਕਾ ਨੇ ਆਪਣੇ ਫਰਮਾਇਆ ਸੀ ਹੁਕਮ ਦਿੱਤਾ ਨਬੀ ਐ ਉਮਰ ਤੇ ਅਲੀ ਤੁਸੀਂ ਜਾਣਾ ਮੇਰਾ ਚੁੱਪਾ ਓਵੈਸ ਪੁਚਾਨਾ ਹੁਕਮ ਦਿੱਤਾ ਨਬੀ ਬੋਲੋ ਹੁਕਮ ਦਿੱਤਾ ਨਬੀ ਐ ਉਮਰ ਤੇ ਅਲੀ ਤੁਸੀਂ ਜਾਣਾ ਮੇਰਾ ਚੁੱਪਾ ਓਵੈਸ ਪੁਚਾਨਾ ਹੁਕਮ ਦਿੱਤਾ ਹਰਮਾਇਆ ਓਵੈਸ ਆਕਾ ਕਰੀਮ ਦਾ ਜੁੱਬਾ ਲੈ ਲੈ ਜ਼ੇਬੇ ਤੰਗ ਕਰ ਆਕਾ ਫਰਮਾਇਆ ਸੀ ਮੇਰੀ ਉਮਤ ਵਾਸਤੇ ਦੁਆ ਕਰ ਛੱਡੀ ਹਜ਼ਰਤ ਦੇ ਸੈਯਦਨਾ ਖਾਜਾ ਓਵੈਸ ਕਰਨੀ ਨੇ ਹੁਣ ਮੇਰੀ ਤਰਫ ਵੇਖ ਜੁੱਬਾ ਫੜਿਆ ਚੁੰਮਿਆ ਅੱਖਾਂ ਵਿੱਚ ਆਸੂਆਂ ਦੀ ਲੜੀ ਲੱਗ ਗਈ ਹਜ਼ਰਤ ਉਮਰ ਫਰਮਾਇਆ ਐ ਓਵੈਸ ਰੋਂਦਾ ਕਿਉਂ ਹੈ ਆਂਦੇ ਨੇ ਰੋਂਦਾ ਇਸ ਵਾਸਤੇ ਆ ਆਕਾ ਨੇ ਜੁੱਬਾ ਮੇਰੇ ਵੱਲ ਟੁਰਿਆ ਹੈ ਤੇ ਫਰਮਾਇਆ ਓਵੈਸ ਨੂੰ ਆਖਿਆ ਜੇ ਮੇਰੀ ਉਮਤ ਵਾਸਤੇ ਦੁਆ ਕਰਨਾ ਮੈਂ ਤੇ ਤਾਂ ਰੋਂਦਾ ਪਿਆ ਵਾਂ ਕਿੱਥੇ ਆਕਾ ਦਾ ਜੁੱਬਾ ਮੈਂ ਤਾਂ ਰੋਂਦਿਆਂ ਪਿਆ ਹਾਂ ਮੈਂ ਕੋ ਜੀ ਮੇਰਾ ਦਿਲ ਬੜੀ ਸੋਹਣਾ ਤੇ ਮੈਂ ਕੀ ਕਣੇ ਉਸ ਨੂੰ ਇਹ ਭਾਵਾ ਹੂ ਬੇੜੇ ਮੇਰੇ ਉਹ ਵੜਦਾਂ ਹੀ ਪਈ ਲੱਖ ਵਸੀਲੇ ਇਹ ਮੇਰਾ ਮੁਰਸ਼ਿਦ ਬਾਹ ਮਤੇ ਰੋਂਦੀ ਨਾ
حضرت اویس کرنی نے جبا لیا ہے جبا دے بے تنگ کر کے تھوڑا جا سیر دے گئے سر رکھیا سجدے وچ سر سجدے وچ رکھیا ہے رو کے عرض کیتی پروردگار عالم یا اللہ جڑا جبا میں اپنے اتے لیا ہے یا اللہ تیرے نبی دا مبارک جبا ہے تے حضور نے میرے ول پیغام بھیجیا سی اویس میری امت لی دعا کر چھڈی یا اللہ میں تیرا بندہ تیری بارگاہ وچ دعا کرنا یا اللہ میرے نبی دی ساری امت دی بخشش فرما دے ساری امت دی بخشش فرما دے جدوں عرض کیتی ہے اللہ دی بارگاہ وچوں حکم آیا اے اویس اتنی امت بخش دیتی عرض کیتی یا اللہ نہیں ساری بخش دے فرمایا اویس اتنی ہور بخش دیتی یا اللہ ساری امت دی بخشش چاہنا حضرت اویس کرنی عرض کیتی یا اللہ ساری امت دی بخشش چاہنا اے مالک دی طرفوں آواز آئی اے میرے بندے سن لے جڑی گل میرے نبی کہہ چھڑی ہے اونجائی ہوئے گی تیری شبات دے نال میں قبیلہ بنوں مدر تے قبیلہ ربیہ دیا جنیاں بیٹا تے بکریاں نے اونا دے جسمہ تے جنے وال نے اتنے میں مصطفیٰ دے غلامانو جہنم تو نجات عطا کر دیا حضرت سیدنا مولا علی تے حضرت سیدنا فاروق آدم قریب آئے آگے کہنے نے اویس اساں واپس بھی جانا ہے حضرت اویس کرنی نے سر سجدے چ چکیا کہنے نے بڑی جلدی کیتی جے آئے آئے بڑی جلدی کیتی جے اگر جلدی نہ کر دے تے میں تھوڑی تھوڑی کر کے بخشوا ہی چھڑنی سی ساری